ਤੁਹਾਡਾ ਕੀ ਮੇਲ ਮੈਂ ਬੜੀ ਗਰੀਬ ਕੁੜੀ ਆ ਤੂੰ ਕਿੰਨੀ ਅਮੀਰ ਹੈ ਇਹ ਮੇਰਾ ਦਿਲ ਜਾਣਦਾ ਹੈ ਕੋਈ ਦੌਲਤ ਨਾਲ ਅਮੀਰ ਨਹੀਂ ਹੁੰਦਾ ਗੁਨਾ ਨਾਲ ਹੁੰਦਾ ਹੈ ਤੂੰ ਤੇ ਗੁਨਾ ਦੀ ਪਟਾਰੀ ਹੈ ਰੇਸ਼ਮਾ ਮੈਂ ਜਦਾ ਤੈਨੂੰ ਵੇਖਿਆ ਹੈ ਮੇਰੀ ਰਾਤਾਂ ਦੀ ਨੀਂਦ ਦਿਨ ਦਾ ਚੈਨ ਪਤਾ ਨਹੀਂ ਕਿੱਥੇ ਚਲੇ ਗਏ ਨੇ ਚਾਤਰੀ ਸਾਹਿਬ ਕੋਈ ਵੇਖ ਨਾ ਲਵੇ ਇਹਦਾ ਮਤਲਬ ਹੈ ਤੈਨੂੰ ਮੇਰੇ ਪਿਆਰ ਤੇ ਸ਼ੱਕ ਹੈ ਤੇ ਸ਼ੱਕ ਗੁਨਾ ਹੁੰਦਾ ਹੈ ਮੈਂ ਗੁਨਾ ਦੇ ਖਿਆਲ ਨੂੰ ਮਿਟਾ ਦਾਂਗਾ ਹੇ ਸਰਵ ਸ਼ਕਤੀਮਾਨ ਤੂੰ ਗਵਾਹ ਹੈ ਮੈਂ ਅੱਜ ਰੇਸ਼ਮਾ ਨੂੰ ਆਪਣੀ ਪਤਨੀ ਸਵੀਕਾਰ ਕਰਨਾ ਨਹੀਂ ਤੇਰੀ ਥਾਂ ਇੱਥੇ ਨਹੀਂ ਮੇਰੇ ਦਿਲ ਵਿੱਚ ਹੈ ਚੱਲ ਰੇਸ਼ਮਾ ਤੂੰ ਤੇ ਸ਼ੱਕ ਮੁੱਕਿਆ ਨਾ ਤੈਨੂੰ ਤੇ ਐਸਾ ਇੱਕ ਸੁਪਨਾ ਜਿਹਾ ਲੱਗਦਾ ਹੈ ਇਹ ਸੁਪਨਾ ਨਹੀਂ ਹਕੀਕਤ ਹੈ ਚੱਲ ਲਾਗੇ ਮੇਰੀ ਛੋਟੀ ਹਵੇਲੀ ਹੈ ਉੱਥੋਂ ਕੱਪੜੇ ਬਦਲ ਕੇ ਫਿਰ ਘਰ ਚਲੀ ਜਾਈ ਨਹੀਂ ਤੇ ਬਿਮਾਰ ਪੈ ਜਾਵਾਂਗੀ ਹੈ ਚੱਲ ਘਬਰਾਣਾ ਇਹ ਹੁਣ ਘਰ ਤੇਰਾ ਆਪਣਾ ਹੀ ਹੈ ਤੇਰੇ ਕੱਪੜੇ ਭੇਜ ਗਏ ਨੇ ਲਾ ਦੇ ਸੁੱਕ ਜਾਣਗੇ ਓਹੋ ਮੇਰੇ ਕੋਲ ਸ਼ਰਮ ਕਾਦੀ ਹੁਣ ਸਾਡੇ ਦੋਵਾਂ 'ਚ ਕੋਈ ਫਰਕ ਹੈ ਹੈ ਚੱਲੀ ਨਾ ਹੋਏ ਤੇ ਸ਼ਾਬਾਸ਼ ਸ਼ਾਬਾਸ਼ ਸਾਨੂੰ ਇਹ ਨਹੀਂ ਸੀ ਕਰਨਾ ਚਾਹੀਦਾ ਮਾਂ ਨਾਲ ਅਜੇ ਗੱਲ ਨਾ ਕਰੀ ਤੇ ਘਰ ਜਾਣ ਤੋਂ ਪਹਿਲਾਂ ਇਹ ਆਪਣਾ ਸੰਦੂਰ ਮਿਟਾ ਕੇ ਜਾਈ ਇਹ ਕੋਈ ਛੋਟੀ ਮੋਟੀ ਗੱਲ ਨਹੀਂ ਬੜਾ ਕੁਝ ਸੋਚਣਾ ਪੈਂਦਾ ਹੈ ਕੋਈ ਚੰਗਾ ਜਿਹਾ ਵੇਲਾ ਵੇਖ ਕੇ ਮੈਂ ਆਪੇ ਤੇਰੀ ਮਾਂ ਨਾਲ ਗੱਲ ਕਰਾਂਗਾ ਤੇ ਦੁਨੀਆ ਦੇ ਵਿਖਾਵੇ ਵਾਸਤੇ ਵਾਜੇ ਗਾਜਿਆਂ ਨਾਲ ਤੈਨੂੰ ਵਿਆਹ ਕੇ ਲਿਆਵਾਂਗਾ ਚੌਧਰੀ ਸਾਹਿਬ ਹਰ ਬੰਦਾ ਖੁਸ਼ ਨੇ ਐ ਲੈ ਬਈ ਸਜਣਾ ਤੂੰ ਵੀ ਪੀ ਨਹੀਂ ਨਹੀਂ ਬਈ ਮੈਂ ਸ਼ਰਾਬ ਨਹੀਂ ਪੀਂਦਾ ਲੈ ਬੜੀ ਮਾੜੀ ਚੀਜ਼ ਹੈ ਸ਼ਰਾਬ ਮਾੜੀ ਚੀਜ਼ ਹੈ ਚੌਧਰੀ ਸਾਹਿਬ ਆਪਣਾ ਆਪਣਾ ਖਿਆਲ ਹੈ ਸ਼ਰਾਬ ਬਾਰੇ ਇੱਕ ਬੰਦਾ ਦੂਜੇ ਨੂੰ ਸਮਝਾਣਾ ਪਿਆ ਸੀ ਸ਼ਰਾਬ ਨਹੀਂ ਪੀਣੀ ਚਾਹੀਦੀ ਉਹ ਸਾਖਿਆ ਦੇਖ ਪਾਣੀ ਨੇ ਗਲਾਸ 'ਚ ਕੀੜਾ ਪਾਇਆ ਜਿੰਦਾ ਕੀੜੇ ਨੂੰ ਕੱਢ ਕੇ ਸ਼ਰਾਬ ਨੇ ਗਲਾਸ 'ਚ ਪਾਇਆ ਮਰ ਗਿਆ ਉਸ ਪੁੱਛਿਆ ਬਈ ਸਮਝ ਗਏ ਉਹ ਆਖਣਾ ਸਮਝ ਗਿਆ ਸ਼ਰਾਬ ਪੀਣ ਨਾਲ ਟੇਢੇ ਸਾਰੇ ਕੀੜੇ ਮਰ ਜਾਂਦੇ ਉਹ ਪੀ ਸਕਣਾ ਖੁਸ਼ੀ ਦਾ ਮੌਕਾ ਹੈ ਸਾਡੇ ਚੌਧਰੀ ਸਾਹਿਬ ਨਾਲ ਵਿਆਹ ਪੱਕਾ ਹੋਇਆ ਕੋਈ ਛੋਟੀ ਮੋਟੀ ਗੱਲ ਨਹੀਂ ਹੋਈ ਚੌਧਰੀ ਸਾਹਿਬ ਤੇ ਪਹਿਲੇ ਹੀ ਰਾਜਾ ਆਦਮੀ ਨੇ ਤੇ ਹੁਣ ਜਿੱਥੇ ਵਿਆਹ ਪੱਕਾ ਹੋਇਆ ਉਹ ਪੰਜਾਂ ਪਿੰਡਾਂ ਦੇ ਮਾਲਕ ਨੇ 500 ਏਕੜ ਜ਼ਮੀਨ ਹੈ ਉਹਨਾਂ ਦੀ ਸਮਝਿਆ ਹੁਣ ਅਸਾਂ ਨੇ ਚੌਧਰੀ ਸਾਹਿਬ ਰਾਜੇ ਤੂੰ ਮਹਾਰਾਜੇ ਹੋ ਗਏ ਚੌਧਰੀ ਸਾਹਿਬ ਰਾਮ ਰਾਮ ਬੇਲੀ ਰਾਮ ਤੂੰ ਇਸ ਵੇਲੇ ਕਿੱਦਾਂ ਆਇਆ ਚੌਧਰੀ ਸਾਹਿਬ ਮੈਂ ਆਪਣੀਆਂ ਜ਼ਮੀਨਾਂ ਦਾ ਮੁਕੱਦਮਾ ਜਿੱਤ ਗਿਆ ਤੇ ਤੁਹਾਡਾ ਮੂੰਹ ਮਿੱਠਾ ਕਰਾਉਣ ਆਇਆ ਹਾਂ ਪਟਵਾਰੀ ਵੱਲ ਦਾ ਦੇਰ ਹੋ ਗਈ ਸੀ ਪਰ ਬੇਲੀ ਰਾਮਾ ਚੌਧਰੀ ਸਾਹਿਬ ਨਾਲ ਵਿਆਹ ਪੱਕਾ ਹੋ ਗਿਆ ਤੇ ਤੂੰ ਹਲੇ ਤੱਕ ਵਧਾਈ ਨਹੀਂ ਦਿੱਤੀ ਵਾਹ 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 ਅੱਜ ਦਿਨ ਤੇ ਬਹੁਤ ਹੀ ਚੰਗਾ ਦਿਨ ਹੈ ਖੁਸ਼ੀ ਦੀਆਂ ਖਬਰਾਂ ਸਭ ਅੱਜ ਹੀ ਮਿਲ ਰਹੀਆਂ ਨੇ ਬਹੁਤ ਬਹੁਤ ਵਧਾਈ ਹੋ ਚੌਧਰੀ ਸਾਹਿਬ ਤੁਹਾਨੂੰ ਵਧਾਈਆਂ ਹਨ ਬਾਈ ਤੁਸੀਂ ਤੇ ਅੱਜ ਵੱਡਾ ਆਦਮੀ ਬਣ ਗਏ ਪਰ ਤੁਹਾਡੇ ਲਈ ਤੇ ਹੋਈ ਆ ਇੱਕ ਅਰਜ਼ ਸੀ ਜੇ ਹੁਕਮ ਹੋਵੇ ਤੇ ਮੈਂ
अपनी जमीन वाहन शुरू कर दें। भाई तू खुशी दे मौके ते आया, जा तेन आजाद किया, बुले लुट खुलिया वावा दे ते नाले आने वाली असानी चौधराणी साहबां नूं दवावा दे। नी रेशमा कुकड़िया दे अन्ने सारे अंडे कट्ठे हो गए ने, जाके कुछ वट लिया, ए अग तां तू हो गई है, जान तो पहला ए सड़ जाने नूं फूक मार दी जाए। की गल है, चुप क्यों बैठी है? हां ना कुछ जवाब ना दे। मर जानी है, खुले नहीं है, एक चीटन चाड़े तो मैं कोई पाप नहीं किता, मैं कोई पाप नहीं किता, चौधरी दे प्यार की निशानी है, मुने मंदिर च मेरे ना क्या किता है। जोरावरा दे सामने भगवान दी पत्थर बन जांदे ने कुलक्षणी है, ओदी जुबान भी ताले लग जांदे ने। ओए प्यो दी मिट्टी पुटन वाली है, तैनू पहला ही समझाया सी चौधरी दियां गल्लां च ना आवी, पर तू मेरी गल ते यकीन करन दी बजाय उस फरेबी दियां गल्लां ते यकीन कर लिया। चल हुणे चल चौधरी दी हवेली ते, जे उहनें मन्नण तो इनकार कीता ते मैं तैनू वी मार देंगी ते आप वी मर जावांगी। चल चल मेरे नाल चल। ठीक तरह चंडिया लाउण दे चड्डी करदे सारे सारे नूं, सवेर दा काम कर करके मेरे लकना तू निकल गया। मैं पूछना जे सारा काम मैं करना है ते इतने नौकर रखने की लोड़ है? मखन शाह ਇਹਨੀਆਂ ਸਜਾਵਟਾਂ ਕਾਹਦੀਆਂ ਹੋ ਰਹੀਆਂ ਨੇ? ਲਓ ਕਮਾਲ ਹੋ ਗਿਆ, ਚੌਧਰੀ ਸਾਹਿਬ ਨਾਲ ਵਿਆਹ ਹੋ ਰਿਹਾ, ਸਾਰਾ ਪਿੰਡ ਖੁਸ਼ੀਆਂ ਮਨਾ ਰਿਹਾ, ਤੇ ਪੁੱਛਣੇ ਨੇ ਸਜਾਵਟਾਂ ਕਿਉਂ ਹੋ ਰਹੀਆਂ ਨੇ? ਵਾਹ ਚੌਧਰੀ ਸਾਹਿਬ, ਤੁਸੀਂ ਮਾਵਾਂ ਤੀਆਂ ਤੇ ਕੀ ਲਾਣੇ ਆਓ? ਚੌਧਰੀ ਸਾਹਿਬ ਇੱਕ ਬੇਨਤੀ ਕਰਨ ਆਈ ਆ। ਠੀਕ ਹੈ ਠੀਕ ਹੈ, ਮੇਰੇ ਕੋਲ ਵੇਲਾ ਹੈ ਨਹੀਂ, ਗੱਡੀ 'ਚ ਬੈਠੋ ਬਾਅਦ ਜਾ ਗੱਲ ਕਰਾਂਗੇ। ਬੈਠੋ ले उतर के गल करो, की कहना चाहती हो? चौधरी साहब, चौधरी तो पिंड दे राखे हुंदे ने, पिंड दी इज्जत बचाने लई अपना सब कुछ कुर्बान कर छड़दे ने, ते तुसी खुल के गल कर, कहना की चाहनी है? ऐ मेरी पोली पाली ती दी कोख विच तुहाडा बच्चा पल रहा है। बकवास बंद कर, जाती कोड़ गिली ते स्टीरा नु जपे, किसे होर दे पाप दी निशानी नु मेरे मत मना चलियो। सिंह ना आखो चौधरी साहब, ए तड़प तड़प के मर जाएगी, तुहानू उस मासूम जिंदड़ी दा वास्ता जेड़ी तुहाडी वजह नाल इह दुनिया जा रही है। मैं तुहाडे अगे चोली अड़नी आ, मेरी धी दे मत्थे ते उमरा दी कालक ना लगन दियो। अदे मत्थे नु कालक लगन तो बचाण दा इक्को तरीका, इन्हें शहर ले जा तो किसी डॉक्टर को पेट साफ करवा दे, तो कोई चंगा जहा मुड़ा लग के ब्याह कर दे। हाँ घबराने की कोई लोड़ नहीं, ब्याह का बाकी